ਹੈਲੋ ਐਂਡ ਵੈਲਕਮ ਟੂ ਰੇਸ ਅਕੈਡਮੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪ੍ਰਸੈਂਟੇਜ ਦਾ ਪਾਰਟ 2 ਆਪਾਂ ਕਰਨ ਜਾ ਰਹੇ ਹਾਂ। ਪਹਿਲਾਂ ਪਾਰਟ 1 ਹੋ ਚੁੱਕਿਆ। ਅੱਜ ਵੀਡੀਓ ਲਈ ਸੌਰੀ, ਅੱਜ ਲੇਟ ਹੋ ਗਿਆ ਕਿਉਂਕਿ ਮੈਨੂੰ ਕੰਮ ਪੈ ਗਿਆ, ਮੈਂ ਬਾਹਰ ਹਾਂ। ਠੀਕ ਹੈ, ਕੰਮ ਪੈ ਜਾਂਦੇ ਹੁੰਦੇ ਆ, ਮੈਂ ਬਾਹਰ ਹਾਂ ਤਾਂ ਤੁਹਾਨੂੰ ਆਵਾਜ਼ ਵੀ ਗੂੰਜ ਰਹੀ ਹੋਊਗੀ। ਹੁਣ ਵੀ ਮੈਂ ਸਾਈਡ 'ਤੇ ਇੱਕ ਜਗ੍ਹਾ ਲੈ ਕੇ ਵੀਡੀਓ, ਮੈਂ ਕਿਹਾ ਚਲੋ ਅੱਜ ਬਣਾ ਦਾ, ਮੈਂ ਸਲਾਈਡ ਵਗੈਰਾ ਤਿਆਰ ਕਰਕੇ ਲਿਆਇਆ ਸੀਗਾ। ਹੋ ਜਾਂਦੀ ਹੈ ਦਿੱਕਤ, ਮੇਰਾ ਵੀ ਮਨ ਖਰਾਬ ਹੈ ਕਿਉਂਕਿ ਪ੍ਰੋਬਲਮ ਹੀ ਇਹੋ ਜਿਹੀ ਆ ਗਈ। ਠੀਕ ਹੈ, ਤਾਂ ਪ੍ਰਸੈਂਟੇਜ ਦਾ ਚਲੋ ਆਪਾਂ ਪਾਰਟ 2 ਸਟਾਰਟ ਕਰਦੇ ਹਾਂ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਪਾਰਟ 1 ਨਹੀਂ ਦੇਖਿਆ ਉਹ ਪਲੀਜ਼ ਜਾ ਕੇ ਪਹਿਲਾਂ ਪਾਰਟ ਦੇਖ ਲਓ ਪਹਿਲਾਂ। ਠੀਕ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਬੈੱਲ ਆਈਕੋਨ ਦੱਬ ਦਿਓ ਤਾਂ ਕਿ ਤੁਹਾਨੂੰ ਹਰ ਕੋਈ ਨੋਟੀਫਿਕੇਸ਼ਨ ਮਿਲ ਸਕੇ। ਟੈਲੀਗ੍ਰਾਮ ਗਰੁੱਪ ਅਤੇ ਫੇਸਬੁੱਕ ਪੇਜ ਤੁਸੀਂ ਜੁਆਇਨ ਕਰ ਲਿਓ। ਤਾਂ ਪਾਰਟ 2 ਜਿਹੜਾ ਮੈਂ ਸਟਾਰਟ ਕਰ ਰਿਹਾ, ਪਾਰਟ 1 ਦੀ ਐਂਡਿੰਗ ਤੋਂ ਹੀ ਸਟਾਰਟ ਕਰ ਰਿਹਾ, ਉਹਦੀ ਐਗਜ਼ਾਮਪਲ ਨਾਲ ਹੀ ਸਟਾਰਟ ਕਰ ਰਿਹਾ। ਜਿਵੇਂ ਕਿ ਪਹਿਲਾ ਕੁਸ਼ਚਨ ਕੀ ਆ, ਪ੍ਰਾਈਸ ਆਫ ਐਨ ਆਰਟੀਕਲ ਇਨਕਰੀਜ਼ ਬਾਏ 20% ਐਂਡ ਐਕਸਪੈਂਡੀਚਰ ਇਨਕਰੀਜ਼ 8% ਦੈਨ ਫਾਈਂਡ ਦਾ ਇਫੈਕਟ ਔਨ ਕੰਜਮਪਸ਼ਨ। ਤਾਂ ਬਹੁਤ ਸਿੰਪਲ ਕੁਸ਼ਚਨ ਹੈ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਪ੍ਰਾਈਸ ਕੰਜਮਪਸ਼ਨ ਐਂਡ ਐਕਸਪੈਂਡੀਚਰ ਦੇ ਵਿੱਚ ਕੀ ਰਿਲੇਸ਼ਨ ਹੈ। ਜਿਵੇਂ ਕਿ ਮੰਨ ਲਓ 100% ਪ੍ਰਾਈਸ ਹੈ, 100% ਕੰਜਮਪਸ਼ਨ ਹੈ, ਤਾਂ ਐਕਸਪੈਂਡੀਚਰ ਕੀ ਹੋਗਾ ਤੁਹਾਡਾ, ਇੰਨਾ ਹੋਗਾ। ਠੀਕ ਹੈ, ਦੋ ਬਿੰਦੂ ਕੱਟੇ ਜਾਣਗੇ ਪ੍ਰਸੈਂਟੇਜ ਕਰਕੇ, ਕਿਉਂਕਿ 1/100 ਹੁੰਦਾ। ਠੀਕ ਹੈ, ਪ੍ਰਸੈਂਟੇਜ ਦਾ ਮੀਨਿੰਗ। ਤਾਂ ਜਦੋਂ ਇਹਨਾਂ ਨੇ ਕਿਹਾ ਕਿ ਪ੍ਰਾਈਸ ਨੂੰ ਆਪਾਂ 20% ਵਧਾਤਾ ਜੀ, ਕੰਜਮਪਸ਼ਨ 'ਤੇ ਕੀ ਫਰਕ ਪੈ ਗਿਆ ਜੇ ਉਹਦੀ ਜਿਹੜੀ ਐਕਸਪੈਂਡੀਚਰ ਆ ਉਹ 8% ਇਨਕਰੀਜ਼ ਹੋ ਜਾਏ, ਤਾਂ ਐਕਸਪੈਂਡੀਚਰ 8% ਇਨਕਰੀਜ਼ ਕਰਤਾ, ਤਾਂ ਦੇਖ ਲਓ ਕੀ ਇਫੈਕਟ ਪੈ ਗਿਆ, 90 ਆ ਗਿਆ। ਤਾਂ ਜੇ ਪਹਿਲਾਂ ਕੰਜਮਪਸ਼ਨ 100 ਸੀ ਤਾਂ ਹੁਣ ਕਿੰਨਾ ਰਹਿ ਗਿਆ, 90 ਰਹਿ ਗਿਆ, ਤਾਂ ਕਿੰਨਾ ਘੱਟ ਗਿਆ, 10% ਘੱਟ ਗਿਆ। ਬਹੁਤ ਸਿੰਪਲ ਹੈ। 10 ਸਕਿੰਟ ਕੀ ਇਹਨੂੰ ਮੇਰੇ ਹਿਸਾਬ ਨਾਲ 5 ਸਕਿੰਟ ਵੀ ਲੱਗਣੇ ਨਹੀਂ, ਤੁਸੀਂ 100-100 ਤਾਂ ਲਿਖਣਾ ਹੀ ਨਹੀਂ, ਉਹ ਤਾਂ ਮੈਂ ਤੁਹਾਨੂੰ ਸਿੰਪਲ ਦੱਸਿਆ ਗਾ। ਸਿੱਧਾ ਲਿਖਣਾ ਕਿ 20% ਵੱਧ ਗਿਆ, ਓਕੇ, ਕੰਜਮਪਸ਼ਨ 'ਤੇ ਕੀ ਫਰਕ ਪੈ ਗਿਆ ਜੇ ਉਹਦੀ 8% ਐਕਸਪੈਂਡੀਚਰ ਵੱਧ ਗਿਆ, ਤਾਂ 12/90, ਤਾਂ ਓਬੀਅਸਲੀ ਪਹਿਲਾਂ 100 ਹੀ ਹੋਊਗਾ, ਤਾਂ ਕਿੰਨਾ ਘੱਟ ਗਿਆ, 10% ਘੱਟ ਗਿਆ। ਜਮਾਂ ਸਿੰਪਲ ਆ ਕੁਸ਼ਚਨ। ਠੀਕ ਹੈ, ਤਾਂ ਪਹਿਲਾਂ ਜਿਹਨਾਂ ਨੇ ਵੀਡੀਓ ਦੇਖੀ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਹੀ ਗਿਆ ਹੋਊਗਾ। ਪ੍ਰਾਈਸ ਆਫ ਰਾਈਸ ਡਿਕਰੀਜ਼ ਬਾਏ 2% ਏ ਮੈਨ ਪਰਚੇਸ 59 ਕਿਲੋਗ੍ਰਾਮ ਔਨ ਇਨੀਸ਼ੀਅਲ ਪ੍ਰਾਈਸ। ਪਹਿਲਾਂ ਪ੍ਰਸੈਂਟ ਦਿੰਦੇ ਹੁੰਦੇ ਸੀ, ਹੁਣ ਆਪਾਂ ਨੂੰ ਉਹਨਾਂ ਨੇ ਕੀ ਦੇਤੀ, ਕੁਆਂਟਿਟੀ ਦੇਤੀ। ਠੀਕ ਹੈ, ਕੁਆਂਟਿਟੀ ਜਿਵੇਂ 59 ਕਿਲੋਗ੍ਰਾਮ ਆ, ਤਾਂ ਸਿੰਪਲ ਉਹੀ ਹੈ। ਪਹਿਲਾਂ ਆਪਾਂ ਪ੍ਰਸੈਂਟ ਲਿਖਦੇ ਸੀ, ਹੁਣ ਕੁਆਂਟਿਟੀ ਲਿਖ ਲਓ। ਮੰਨ ਲਓ ਪਹਿਲਾਂ 100 ਰੁਪਈਆ ਪ੍ਰਾਈਸ ਸੀਗਾ, ਜੇ ਮੰਨ ਲਓ 59 ਕਿਲੋਗ੍ਰਾਮ ਖਰੀਦਦਾ ਸੀ ਤਾਂ ਐਕਸਪੈਂਡੀਚਰ ਉਹਦਾ ਕਿੰਨਾ ਸੀ, 59-100। ਠੀਕ ਹੈ ਜੀ ਗੱਲ। ਹੁਣ ਕੀ ਕਹਿੰਦਾ, ਹਾਓ ਮੱਚ ਰਾਈਸ ਕੈਨ ਪਰਚੇਜ ਦਾ ਸੇਮ ਅਮਾਊਂਟ, ਅਮਾਊਂਟ ਕਹਿੰਦਾ ਖਰਚਾ ਉਨਾ ਹੀ ਕਰੇ, ਤਾਂ ਉਹ ਕਿੰਨਾ ਖਰੀਦ ਲਊਗਾ ਹੁਣ, ਯਾਨੀ ਕਿ ਜੇ ਉਹਦਾ ਜਿਹੜਾ ਰੇਟ ਆ 2% ਘੱਟ ਗਿਆ ਤਾਂ ਕਿੰਨਾ ਰਹਿ ਜੂ, ਇੱਥੇ 98 ਰਹਿ ਜੂਗਾ, ਤਾਂ 98 ਇੱਥੇ ਆ ਜੂਗਾ 50। ਠੀਕ ਹੈ, ਤਾਂ ਪਹਿਲਾਂ 59 ਕਿਲੋਗ੍ਰਾਮ ਖਰੀਦਦਾ ਸੀ, ਹੁਣ 50 ਖਰੀਦਦਾ ਸੀ। ਜੇ ਇਫੈਕਟ ਪੁੱਛਣਾ ਤਾਂ 1 ਕਿਲੋਗ੍ਰਾਮ ਆ ਜੂਗਾ, 1 ਕਿਲੋਗ੍ਰਾਮ ਜ਼ਿਆਦਾ ਖਰੀਦਦਾ ਗਾ। ਬਹੁਤ ਸਿੰਪਲ ਆ, ਸਿੰਪਲ ਇਹਨੂੰ ਸਿੱਧਾ ਹੀ ਕੱਢਣਾ ਗਾ ਕਿ 2% ਘੱਟ ਗਿਆ, 98 ਆ ਜੀ। ਠੀਕ ਹੈ, ਕਿੰਨੇ ਦੇ ਕੀ ਫਰਕ ਪੈ ਗਿਆ ਜੇ ਉਹਦਾ ਐਕਸਪੈਂਡੀਚਰ ਉਨਾ ਹੀ ਆ, ਤਾਂ ਕਿੰਨਾ ਆ ਗਿਆ, 50 ਆ ਗਿਆ। ਤਾਂ ਪਹਿਲਾਂ 59 ਖਰੀਦਦਾ ਸੀ, ਹੁਣ 50 ਖਰੀਦਦਾ ਗਾ। ਬਹੁਤ ਸਿੰਪਲ ਹੈ। ਠੀਕ ਹੈ, ਤਾਂ ਇਸ ਤੋਂ ਬਾਅਦ ਤੀਸਰੇ ਕੁਸ਼ਚਨ ਦੀ ਗੱਲ ਕਰੀਏ ਵੀ ਪ੍ਰਾਈਸ ਆਫ ਰਾਈਸ ਇਨਕਰੀਜ਼ ਬਾਏ 20% ਏ ਪਰਸਨ ਕੈਨ ਪਰਚੇਜ਼ 60 ਕਿਲੋਗ੍ਰਾਮ ਇਨੀਸ਼ਲੀ। ਜੇ ਇਨੀਸ਼ਲੀ 60 ਕਿਲੋਗ੍ਰਾਮ ਖਰੀਦਦਾ ਸੀਗਾ ਉਹ, ਤਾਂ ਹੁਣ ਉਹ ਸੇਮ ਅਮਾਊਂਟ 'ਤੇ ਕਿੰਨਾ ਖਰੀਦਦਾ, ਤਾਂ ਬਸ ਇੱਥੇ ਇਨਕਰੀਜ਼ ਹੋ ਗਿਆ। ਤਾਂ ਸਿੰਪਲ ਜੀ ਗੱਲ ਆ, ਇਨਕਰੀਜ਼ ਹੋ ਗਿਆ ਤਾਂ ਇੰਨਾ ਹੋ ਗਿਆ ਜੀ। ਠੀਕ ਹੈ, ਕਿੰਨੀ ਕੰਜਮਪਸ਼ਨ ਆ ਜੇ ਉਹਦਾ ਪ੍ਰਾਈਸ ਪਹਿਲਾਂ ਯਾਨੀ ਇੰਨਾ ਸੀਗਾ, ਕਿਉਂਕਿ 60 ਕਿਲੋਗ੍ਰਾਮ ਸੀ ਨਾ, ਤਾਂ 100 ਨਾਲ ਗੁਣਾ ਕਰ ਦਿਓ ਸਿੰਪਲ। ਜਿਵੇਂ 100 ਸੀਗਾ ਪਹਿਲਾਂ ਮੰਨ ਲਓ, ਤਾਂ ਜੇ ਮੰਨ ਲਓ 60 ਖਰੀਦਦਾ ਸੀਗਾ ਤਾਂ ਕਿੰਨਾ ਖਰਚਾ ਸੀ ਉਹਦਾ, 6000 ਸੀਗਾ। ਤਾਂ ਹੁਣ ਵੀ ਉਹ ਐਂ ਕਹਿ ਰਿਹਾ ਵੀ ਇੰਨਾ ਹੀ ਖਰਚਾ ਹੋਵੇ, ਅਤੇ 20% ਵਧਣ ਤੋਂ ਬਾਅਦ ਉਹਦਾ ਕੰਜਮਪਸ਼ਨ ਆ ਜਿਹੜੀ ਉਹ ਕਿੰਨੀ ਹੋ ਜੂਗੀ। ਠੀਕ ਹੈ, ਤਾਂ 120 ਇੱਥੇ 50 ਆ ਜੂਗਾ। ਤਾਂ ਪਹਿਲਾਂ 60 ਕਿਲੋਗ੍ਰਾਮ ਖਰੀਦਦਾ ਸੀ, ਹੁਣ 50 ਕਿਲੋਗ੍ਰਾਮ ਖਰੀਦਦਾ ਗਾ, 10 ਕਿਲੋਗ੍ਰਾਮ ਘੱਟ ਖਰੀਦਦਾ ਗਾ। ਸਮਝ ਲੱਗ ਗਈ ਬਹੁਤ ਤਰੀਕੇ ਨਾਲ। ਜਿਨ੍ਹਾਂ ਨੂੰ ਸਮਝ ਨਹੀਂ ਵੀ ਲੱਗ ਰਹੇ ਉਹ ਪਲੀਜ਼ ਰਿਪੀਟ ਕਰਕੇ ਦੇਖ ਲਓ, ਤੁਹਾਨੂੰ ਆਰਾਮ ਨਾਲ ਸਮਝ ਲੱਗ ਜੂਗਾ। ਠੀਕ ਹੈ, ਫਾਸਟ ਆਪਾਂ ਨੂੰ ਥੋੜ੍ਹਾ ਜਿਹਾ ਚੱਲਣਾ ਹੀ ਪੈਣਾ ਕਿਉਂਕਿ ਫਿਰ ਆਪਣਾ ਸਿਲੇਬਸ ਕਵਰ ਨਹੀਂ ਹੋਣਾ ਹੈ। ਠੀਕ ਹੈ, ਤਾਂ ਚਲੋ। ਪ੍ਰਾਈਸ ਆਫ ਰਾਈਸ 4 ਰੁਪੀਜ਼ ਪਰ ਕਿਲੋਗ੍ਰਾਮ ਟੂ 5 ਰੁਪੀਜ਼ ਪਰ ਕਿਲੋਗ੍ਰਾਮ, ਬਟ ਨੋ ਚੇਂਜ ਇਨ ਐਕਸਪੈਂਡੀਚਰ, ਸੋ ਵੱਟ ਇਫੈਕਟ ਔਨ ਕੰਜਮਪਸ਼ਨ। ਠੀਕ ਹੈ, ਤਾਂ ਕੀ ਗੱਲ ਆ, ਸਿੰਪਲ ਉਹੀ ਆ ਕਿ ਪਹਿਲਾਂ ਜੇ 4 ਕਿਲੋਗ੍ਰਾਮ ਸੀਗਾ, ਹੁਣ ਆਪਾਂ ਨੂੰ ਐਂ ਦਿੱਤਾ 4 ਰੁਪੀਜ਼ ਪਰ ਕਿਲੋਗ੍ਰਾਮ, ਪ੍ਰਾਈਸ ਦੱਸਤਾ ਆਪਾਂ ਨੂੰ, ਤਾਂ ਕੰਜਮਪਸ਼ਨ 100 ਮੰਨ ਲਓ, ਕੰਜਮਪਸ਼ਨ 100 ਮੰਨ ਲਈ ਤਾਂ ਕਿੰਨਾ ਆਜੂਗਾ ਖਰਚਾ ਉਹਦਾ, 400। ਠੀਕ ਹੈ ਜੀ, ਕਹਿੰਦਾ ਖਰਚਾ ਹੁਣ ਵੀ ਉਨਾ ਹੀ ਹੋਵੇ, 400, ਨੋ ਚੇਂਜ ਇਨ ਐਕਸਪੈਂਡੀਚਰ। ਠੀਕ ਹੈ, ਕੰਜਮਪਸ਼ਨ 'ਤੇ ਕੀ ਇਫੈਕਟ ਪਊਗਾ, ਤਾਂ ਐਕਸ ਕਰ ਦਿਉ ਇੱਥੇ, ਐਕਸ ਕਰਤਾ ਤਾਂ ਕਿੰਨਾ ਗਾ, 5, ਤਾਂ 5 ਹੋ ਗਿਆ। ਠੀਕ ਹੈ, ਤਾਂ ਦੇਖ ਲਓ ਕਿੰਨਾ ਹੋ ਗਿਆ, 5, 8। ਤਾਂ ਪਹਿਲਾਂ 100 ਸੀ, ਹੁਣ 80 ਹੈ, ਤਾਂ ਕਿੰਨੇ ਪ੍ਰਸੈਂਟ ਦਾ ਇਫੈਕਟ ਪੈ ਗਿਆ, 20% ਦਾ। ਸਿੰਪਲ ਹੈ। ਠੀਕ ਹੈ, ਕੋਈ ਜ਼ਰੂਰੀ ਨਹੀਂ ਹੈ ਇਹਨੂੰ 100 ਨਾਲ ਹੀ ਆ, ਜੇ 200 ਵੀ ਮੰਨ ਲਓਗੇ, 1 ਰੁਪਿਆ ਵੀ ਮੰਨ ਲਓਗੇ ਤਾਂ ਵੀ ਨਿਕਲੂਗਾ। ਮੰਨ ਕੇ ਦਿਖਾ ਦਿੰਦਾ, ਜਿਵੇਂ ਮੰਨ ਲਓ 4 ਰੁਪੀਜ਼ ਪਹਿਲਾਂ ਸੀਗਾ, ਤਾਂ ਮੰਨ ਲਓ ਇੱਥੇ 200 ਰੁਪਿਆ ਸੀਗਾ ਪਹਿਲਾਂ ਖਰਚਾ, ਕੰਜਮਪਸ਼ਨ ਉਹਦੀ, ਖਪਤ ਮੰਨ ਲਓ 200 ਸੀਗੇ, ਰੁਪਿਆ ਨਹੀਂ, 200 ਕਿਲੋਗ੍ਰਾਮ ਕੁਛ ਵੀ ਸੀਗਾ ਮੰਨ ਲਓ। ਠੀਕ ਹੈ, 200 ਸੀਗਾ ਉਹਦਾ, ਠੀਕ ਹੈ, 200% ਮੰਨ ਲਓ। ਠੀਕ ਹੈ, ਤਾਂ ਕੰਜਮਪਸ਼ਨ ਉਹਦੀ ਮੰਨ ਲਓ 200% ਸੀ, ਤਾਂ ਕਿੰਨਾ ਇਹਦੇ ਖਰਚਾ ਆ ਗਿਆ, ਉਹਦਾ 800 ਰੁਪਿਆ ਖਰਚਾ ਆ ਗਿਆ। ਠੀਕ ਹੈ ਜੀ, ਖਰਚਾ ਆ ਗਿਆ, ਕਹਿੰਦਾ ਖਰਚਾ ਉਨਾ ਹੀ ਰਹੇ। ਠੀਕ ਹੈ, ਖਰਚਾ ਉਨਾ ਹੀ ਰਹੇ। ਠੀਕ ਹੈ, ਅਤੇ 5 ਰੁਪਏ ਪ੍ਰਾਈਸ ਉਹਦਾ ਹੋ ਗਿਆ। ਠੀਕ ਹੈ ਜੀ, 5 ਰੁਪੀਜ਼ ਪ੍ਰਾਈਸ ਹੋ ਗਿਆ, ਤਾਂ ਕੰਜਮਪਸ਼ਨ 'ਤੇ ਕੀ ਫਰਕ ਪਊਗਾ, ਤਾਂ 5 ਕਿੰਨਾ ਆ ਜੂਗਾ, 160। ਤਾਂ
20% ਤਾਂ ਕੱਢ ਕੇ ਦੇਖ ਲਿਓ, 20% ਹੀ ਆਊਗਾ। 1 ਰੁਪਈਆ ਵੀ ਮੰਨ ਕੇ ਦੇਖ ਸਕਦੇ, 1 ਰੁਪਈਆ ਮੰਨ ਲਓ 4 ਰੁਪੀਜ਼ ਪਰ ਕਿਲੋਗ੍ਰਾਮ ਹੈ, 1 ਰੁਪਈਆ, ਠੀਕ ਆ, 1 ਕਿਲੋਗ੍ਰਾਮ ਸੋਰੀ, ਜੇ ਮੰਨ ਲਓ ਕੰਜਮਪਸ਼ਨ 1 ਕਿਲੋਗ੍ਰਾਮ ਆ ਤਾਂ ਕਿੰਨੇ ਰੁਪਈਏ ਲੱਗ ਗਏ ਉਹਦੇ? 4 ਰੁਪਈਏ ਲੱਗ ਗਏ, ਠੀਕ ਹੈ। ਮੰਨ ਲਓ ਹੁਣ ਪ੍ਰਾਈਜ਼ ਆ ਉਹਦਾ 5 ਰੁਪਈਏ ਹੋ ਗਿਆ, ਤਾਂ ਕੰਜਮਪਸ਼ਨ ਮੰਨ ਲਓ ਹੁਣ ਆਪਾਂ ਕੱਢਣੀ ਆ, ਅਤੇ ਪ੍ਰਾਈਜ਼ ਜਿਹੜਾ ਐਕਸਪੈਂਡੀਚਰ ਉਹਦਾ ਕਿੰਨਾ ਹੀ ਹੋਵੇ? ਐਕਸਪੈਂਡੀਚਰ ਉਨਾ ਹੀ ਹੋਵੇ, ਐਕਸਪੈਂਡੀਚਰ 4 ਹੀ ਹੋਵੇ, ਤਾਂ ਕਿੰਨਾ ਫਰਕ ਪੈ ਗਿਆ ਦੇਖ ਲਓ, 4 4 5 ਆ ਗਿਆ, ਤਾਂ 4 5 ਆ ਗਿਆ ਤਾਂ ਇਹ ਵੀ 20% ਹੀ ਆਊਗਾ, ਦੇਖ ਲਿਓ ਕੱਢ ਕੇ, ਠੀਕ ਹੈ। 4 5 ਇੱਕ ਉਹਦਾ 20% ਹੀ ਆਊਗਾ, ਕਢਾ ਕੇ ਦੇਖ ਲਓ, ਅਤੇ 1/5 ਆ ਜੋ 1/5 20% ਹੁੰਦਾ ਗਾ, ਠੀਕ ਹੈ, ਅਤੇ ਇਹ ਵੀ 20% ਹੀ ਆਊਗਾ। ਤਾਂ ਜਿਵੇਂ ਮਰਜ਼ੀ ਜਿੰਨਾ ਮਰਜ਼ੀ ਇਹਨੂੰ ਮੰਨ ਕੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਤਾਂ ਚਲੋ ਹੁਣ ਆਪਾਂ ਨੈਕਸਟ ਕੁਸ਼ਚਨ ਆ ਕੱਢੀਏ। ਪ੍ਰਾਈਜ਼ ਆਫ ਰਾਈਸ 25 ਰੁਪਏ ਡਿਕਰੀਜ਼ ਹੋ ਗਿਆ 20 ਤੋਂ, ਠੀਕ ਹੈ, ਸੋਰੀ 25 ਰੁਪੀਸ ਤੋਂ 20 ਹੋ ਗਿਆ, ਬਟ ਨੋ ਚੇਂਜ ਇਨ ਐਕਸਪੈਂਡੀਚਰ ਇਫੈਕਟ ਔਨ ਕੰਜਮਪਸ਼ਨ। ਤਾਂ ਸਿੰਪਲ ਜੀ ਗੱਲ ਹੈ ਕਿ ਪਹਿਲਾਂ 25 ਰੁਪਏ ਸੀਗਾ ਕੰਜਮਪਸ਼ਨ, ਉਹਦੀ ਮੰਨ ਲਓ 100 ਸੀਗੀ, 100 ਮੈਂ ਤਾਂ ਮੰਨਦਾ ਹਾਂ ਕਿਉਂਕਿ ਸੌਖਾ ਰਹਿੰਦਾ ਗਾ, 2500 ਹੋ ਗਿਆ, ਠੀਕ ਆ ਜੀ, ਅਤੇ ਹੁਣ ਉਹਦਾ 20 ਰੁਪਏ ਰਹਿ ਗਿਆ, ਠੀਕ ਆ ਜੀ, ਤਾਂ ਕੰਜਮਪਸ਼ਨ 'ਚ ਕੀ ਅਸਰ ਪਊਗਾ ਜੇ ਉਹਦਾ ਰੇਟ ਉਨਾ ਹੀ ਹੋਵੇ, ਠੀਕ ਆ ਜੀ, ਤਾਂ ਕਿੰਨਾ ਆ ਜੂਗਾ ਇਹ? 125, ਤਾਂ ਪਹਿਲਾਂ 100 ਸੀ ਹੁਣ 125 ਹੈ, ਤਾਂ 25% ਕੰਜਮਪਸ਼ਨ 'ਤੇ ਇਫੈਕਟ ਪੈ ਗਿਆ। ਸੌਖਾ, ਬਹੁਤ ਸੌਖਾ, ਠੀਕ ਹੈ। ਇਸ ਤੋਂ ਬਾਅਦ 6ਵਾਂ ਵੈਰੀ ਇੰਪੋਰਟੈਂਟ ਆ, ਜਿਹੜਾ ਕਿ ਆਮ ਤੌਰ 'ਤੇ ਹਰੇਕ ਇਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਵੀ ਜਾਂਦਾ। ਪ੍ਰਾਈਸ ਆਫ ਰਾਈਸ 20% ਡਿਕਰੀਜ਼ ਹੋ ਗਿਆ, ਕਹਿੰਦਾ ਨਾਓ ਇਹ ਮੈਨ ਪਰਚੇਜ 4 ਕਿਲੋਗ੍ਰਾਮ ਉਹ ਜ਼ਿਆਦਾ ਖਰੀਦ ਸਕਦਾ 800 ਰੁਪਿਆਂ 'ਚ, ਠੀਕ ਹੈ। ਤਾਂ ਓਲਡ ਰੇਟ ਅਤੇ ਨਿਊ ਰੇਟ ਕੀ ਆ? ਬਹੁਤ ਸਿੰਪਲ ਆ, ਬਹੁਤ ਸਿੰਪਲ ਆ, ਬਹੁਤ ਟਿਪੀਕਲ ਹੋ ਗਿਆ, ਇਹਨੂੰ ਫਾਰਮੂਲੇ ਬੇਸਡ ਤੁਸੀਂ ਕਰ ਲਾਗੇ, ਇਹਨੂੰ ਫਾਰਮੂਲਾ ਆਪਾਂ ਕੋਈ ਲਾਉਣਾ ਹੀ ਨਹੀਂ ਯਾਰ, ਠੀਕ ਹੈ। ਕਿਵੇਂ ਦੇਖੋ 800 ਰੁਪਈਆ, ਠੀਕ ਆ ਜੀ, 800 ਰੁਪਈਏ 'ਚ ਉਹ ਕਹਿੰਦਾ ਜਦੋਂ 20% ਰੇਟ ਘੱਟ ਗਿਆ, 20% ਰੇਟ ਘਟਾ ਦਿਓ, 20% ਰੇਟ ਕਰਕੇ ਇਹ ਕੀ ਰੇਟ ਹੈ ਜਦੋਂ ਉਹ 4 ਕਿਲੋਗ੍ਰਾਮ ਜ਼ਿਆਦਾ ਖਰੀਦ ਸਕਦੇ ਇਸ ਰੇਟ 'ਤੇ, ਜ਼ਿਆਦਾ ਖਰੀਦ ਸਕਦਾ, ਤਾਂ ਕਿੰਨਾ ਰਹਿ ਗਿਆ ਇਹ? 4 5 ਆ, ਤਾਂ ਕਿੰਨਾ ਰਹਿ ਗਿਆ? 40। ਤਾਂ ਇਹ ਕੀ ਆ ਗਿਆ? ਤੁਹਾਡਾ ਨਿਊ ਰੇਟ ਆ ਗਿਆ, ਇਹ ਨਿਊ ਰੇਟ ਆ ਗਿਆ। ਆਪਾਂ ਓਲਡ ਰੇਟ ਕੱਢਣਾ, ਇਹ ਨਿਊ ਰੇਟ ਕਦੋਂ ਹੈ? ਜਦੋਂ 20% ਘਟਿਆ, ਯਾਨੀ ਕਿ ਜੇ ਮੰਨ ਲਓ ਪਹਿਲਾਂ 100 ਸੀਗਾ ਤਾਂ ਹੁਣ ਉਹ ਘੱਟ ਗਿਆ, ਕਿੰਨਾ ਬਣ ਗਿਆ? 80% ਬਣ ਗਿਆ। 80% ਕਿਹਦੇ ਬਰਾਬਰ ਆ? 40 ਰੁਪਿਆਂ ਦੇ ਬਰਾਬਰ ਆ। ਤਾਂ ਫਿਰ 100% ਕਿਹਦੇ ਬਰਾਬਰ ਹੋਊਗਾ? ਦੇਖ ਲਓ, 40 × 80 ਕਿੰਨਾ ਆ ਜੂਗਾ? 50। ਤਾਂ ਫਿਰ ਪਹਿਲਾਂ ਕੀ ਹੋਊਗਾ? 50 ਹੋਊਗਾ। ਬਹੁਤ ਸੌਖਾ ਗਾ, ਠੀਕ ਹੈ। ਜਿਵੇਂ ਕਿ ਮੰਨ ਲਓ, ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ ਇਹ ਕੀ ਹੈ ਕੁਸ਼ਚਨ, ਜੇ ਨਹੀਂ ਵੀ ਸਮਝ ਲੱਗਿਆ ਦੁਬਾਰਾ ਦੱਸ ਦਿੰਦਾ ਇੱਕ ਵਾਰੀ। ਜਿਵੇਂ ਕਿ ਮੰਨ ਲਓ ਕਹਿੰਦਾ 20% ਰੇਟ ਘੱਟ ਗਿਆ, ਅੱਛਾ ਜੀ, 800 ਰੁਪਿਆਂ 'ਚ ਕਹਿੰਦਾ ਉਹ 4 ਕਿਲੋਗ੍ਰਾਮ ਜ਼ਿਆਦਾ ਖਰੀਦ ਸਕਦਾ ਜਦੋਂ 20% ਰੇਟ ਘੱਟ ਗਿਆ, ਤਾਂ ਘੱਟ ਗਿਆ, 4 5 20 ਕਿੰਨਾ ਆ ਗਿਆ? 40। ਓਕੇ, ਠੀਕ ਹੈ। ਅੱਛਾ, ਫਿਰ ਉਹ ਕੀ ਕਹਿੰਦਾ ਗਾ ਵੀ ਇਹ ਜਿਹੜਾ 40 ਰੁਪਿਆ ਨਿਊ ਰੇਟ ਆ, ਆਪਾਂ ਤਾਂ ਓਲਡ ਕੱਢਣਾ ਜੀ, ਮੰਨ ਲਓ ਇਕੱਲਾ ਓਲਡ ਪੁੱਛਿਆ ਹੋਵੇ, ਤਾਂ ਇਹ ਨਿਊ ਰੇਟ ਕਦੋਂ ਹੈ? ਜਦੋਂ 20% ਘਟਿਆ, ਤਾਂ ਯਾਨੀ ਕਿ 80% ਕਿਹਦੇ ਬਰਾਬਰ ਆ? 40 ਦੇ ਬਰਾਬਰ ਆ। ਓਲਡ ਰੇਟ ਤਾਂ 100% ਹੋਊਗਾ ਨਾ, ਤਾਂ 100% ਕੱਢ ਲਓ, ਕਿੰਨਾ ਆ ਜੂਗਾ? 40/80 × 100 ਕਿੰਨਾ ਆ ਗਿਆ? 50 ਆ ਗਿਆ। ਤਾਂ ਬਹੁਤ ਸਿੰਪਲ ਹੈ, ਠੀਕ ਹੈ। ਆਪਸ਼ਨ ਨਾਲ ਵੀ ਕੱਢ ਸਕਦੇ, ਆਪਸ਼ਨ ਨਾਲ ਜ਼ਿਆਦਾ ਔਖਾ ਹੋ ਜੂਗਾ ਕਿਉਂਕਿ ਟਿਪੀਕਲ ਜਿਹਾ ਬਣ ਜਾਣਾ ਆਪਸ਼ਨ ਨਾਲ, ਕਿਉਂਕਿ ਇਕੱਲਾ ਇਕੱਲਾ ਆਪਸ਼ਨ ਪਹਿਲਾਂ ਤਾਂ ਚੈੱਕ ਕਰਨਾ ਪੈਣਾ, ਬਾਕੀ ਤੁਹਾਨੂੰ ਆਪਸ਼ਨ ਨਾਲ ਵੀ ਦੱਸ ਦੇਣਾ। ਹੁਣ ਜਿਵੇਂ ਆਪਾਂ ਨੂੰ ਪਤਾ ਲੱਗ ਗਿਆ ਕਿ 40 ਤੇ 50 ਰੁਪਏ ਦਾ ਆਨਸਰ ਹੈ, ਠੀਕ ਹੈ, ਮੰਨ ਲਓ ਮੈਂ 40 ਹੀ ਚੱਕ ਲਿਆ ਕਿਉਂਕਿ ਆਪਾਂ ਹੋਰ ਆਪਸ਼ਨ ਦੇਖ ਨਹੀਂ ਸਕਦੇ, ਠੀਕ ਹੈ। 40 ਮੰਨ ਲਓ ਚੱਕ ਲਓ, ਠੀਕ ਹੈ, 40 ਚੱਕ ਲਿਆ, ਇਹ 40 ਕੀ ਹੈ? ਨਿਊ ਰੇਟ ਹੈ। ਨਿਊ ਰੇਟ ਆ, ਤਾਂ 40 ਉਹ ਕਹਿੰਦਾ ਵੀ ਇਹ 40 ਨਿਊ ਰੇਟ ਆ, ਤਾਂ ਯਾਨੀ ਕਿ 800 ਰੁਪਿਆਂ 'ਚ ਜੇ ਮੰਨ ਲਓ ਉਹ 40 ਨਿਊ ਰੇਟ ਆ, 40 ਰੁਪੀਜ਼ ਪਰ ਕਿਲੋਗ੍ਰਾਮ ਹੈ, ਤਾਂ ਉਹ ਕਿੰਨੇ ਗ੍ਰਾਮ ਖਰੀਦ ਲੈਂਦਾ ਗਾ? 20 ਕਿਲੋਗ੍ਰਾਮ ਖਰੀਦ ਲੈਂਦਾ, 20 ਕਿਲੋਗ੍ਰਾਮ ਖਰੀਦ ਲੈਂਦਾ, ਠੀਕ ਆ ਜੀ। ਹੁਣ ਉਹ ਕਹਿੰਦਾ ਵੀ ਇਹ 20 ਕਿਲੋਗ੍ਰਾਮ ਖਰੀਦ ਲਿਆ, ਯਾਨੀ ਕਿ ਨਿਊ ਰੇਟ 'ਤੇ, ਨਿਊ ਰੇਟ 'ਤੇ ਉਹ ਕਹਿੰਦਾ ਕੀ ਆ ਵੀ 4 ਕਿਲੋਗ੍ਰਾਮ ਜ਼ਿਆਦਾ ਖਰੀਦ ਲੈਂਦਾ। ਇਹਦਾ ਮਤਲਬ ਜੇ ਉਹ 20 ਕਿਲੋਗ੍ਰਾਮ ਖਰੀਦਦਾ ਗਾ, ਤਾਂ ਪਹਿਲਾਂ ਉਹ 16 ਕਿਲੋਗ੍ਰਾਮ ਖਰੀਦਦਾ ਹੋਣਾ, ਕਿਉਂਕਿ ਹੁਣ ਤਾਂ ਉਹ 4 ਕਿਲੋਗ੍ਰਾਮ ਜ਼ਿਆਦਾ ਖਰੀਦ ਰਿਹਾ, ਪਹਿਲਾਂ ਉਹ 16, ਠੀਕ ਹੈ ਨਾ, ਹੁਣ ਤਾਂ ਉਹ ਜ਼ਿਆਦਾ ਖਰੀਦ ਰਿਹਾ ਜਦੋਂ ਪ੍ਰਾਈਸ ਉਹਦਾ ਯਾਨੀ ਕਿ ਜਿਹੜਾ ਉਹ ਡਿਕਰੀਜ਼ ਹੋ ਗਿਆ। ਤਾਂ ਪ੍ਰਾਈਸ ਜਦੋਂ ਡਿਕਰੀਜ਼ ਹੋ ਗਿਆ, ਤਾਂ ਜੇ ਉਹ 20 ਕਿਲੋਗ੍ਰਾਮ ਖਰੀਦਦਾ ਗਾ, ਜੇ ਆਪਾਂ ਨੂੰ 40 ਆਪਾਂ ਨਿਊ ਰੇਟ ਚੱਕ ਲਿਆ ਆਪਸ਼ਨ ਦੇ ਵਿੱਚੋਂ, ਤਾਂ ਕਿੰਨਾ ਆ ਗਿਆ? 20 ਆ ਗਿਆ। ਤਾਂ 20 ਕਿਲੋਗ੍ਰਾਮ ਉਹ ਖਰੀਦਦਾ ਗਾ, ਯਾਨੀ ਕਿ 4 ਕਿਲੋਗ੍ਰਾਮ ਜ਼ਿਆਦਾ ਖਰੀਦਦਾ। ਇਹਦਾ ਮਤਲਬ ਪਹਿਲਾਂ ਉਹ 4 ਕਿਲੋਗ੍ਰਾਮ ਘੱਟ ਖਰੀਦਦਾ ਹੋਊ, ਤਾਂ ਕਿੰਨਾ ਖਰੀਦਦਾ ਹੋਊਗਾ? ਪਹਿਲਾਂ 16 ਖਰੀਦਦਾ ਹੋਊਗਾ, ਤਾਂ ਫਿਰ ਰੇਟ ਪਹਿਲਾਂ ਨਾਲ ਕੱਢ ਲਓ, 800 ਕਿੰਨਾ ਆ ਜੂਗਾ? 16 5 80, ਤਾਂ 50 ਕਿਲੋਗ੍ਰਾਮ ਆ ਗਿਆ। ਇਹ ਟਿਪੀਕਲ ਹੈ, ਇਹਨੂੰ ਕੱਢਣ ਦੀ ਲੋੜ ਨਹੀਂ, ਠੀਕ ਹੈ। ਤੁਹਾਨੂੰ ਮੇਰੇ ਹਿਸਾਬ ਨਾਲ ਸਮਝ ਲੱਗ ਤਾਂ ਗਿਆ ਹੋਊਗਾ, ਵਾਰ ਵਾਰ ਰਿਪੀਟ ਕਰਕੇ ਦੇਖੂੰਗੀ ਸਮਝ ਲੱਗ ਜੂਗਾ। ਬਹੁਤ ਸੌਖੇ ਤਰੀਕੇ ਆ, 1 ਵਾਰੀ 2 ਵਾਰੀ 3 ਵਾਰੀ ਰਿਪੀਟ ਕਰੋਗੇ ਤਾਂ ਨਾਲ ਦੇ ਨਾਲ ਸੌਖਾ ਹੋਜੂਗਾ। ਇੱਕ ਐਗਜ਼ਾਮਪਲ ਆਪਾਂ ਹੋਰ ਕਰਦੇ ਹਾਂ, ਤੁਹਾਨੂੰ ਹੋਪਫੁਲੀ ਹੋਰ ਸਮਝ ਆ ਜੂਗਾ। ਪ੍ਰਾਈਸ ਆਫ ਰਾਈਸ ਡਿਕਰੀਜ਼ ਬਾਏ 25%, ਠੀਕ ਹੈ ਜੀ, 25% ਰੇਟ ਡਿਕਰੀਜ਼ ਹੋ ਗਿਆ, ਕਹਿੰਦਾ 4 ਕਿਲੋਗ੍ਰਾਮ ਉਹ ਹੁਣ ਜ਼ਿਆਦਾ ਖਰੀਦ ਸਕਦਾ, ਜ਼ਿਆਦਾ ਖਰੀਦ ਸਕਦਾ ਕਿਉਂਕਿ ਰੇਟ ਘੱਟ ਗਿਆ। ਤਾਂ 1200 'ਚ ਉਹ ਕਹਿੰਦਾ 4 ਕਿਲੋਗ੍ਰਾਮ ਜ਼ਿਆਦਾ ਖਰੀਦ ਸਕਦਾ, ਕਦੋਂ? ਜਦੋਂ 25% ਰੇਟ ਘੱਟ ਗਿਆ, ਘੱਟ ਗਿਆ, ਤਾਂ ਕੱਢ ਲਓ, 4 3 12, ਤਾਂ ਕਿੰਨਾ ਆ ਗਿਆ? 75। ਤਾਂ ਯਾਨੀ ਕਿ 75 ਰੁਪੀਜ਼ ਉਹਦਾ ਜਿਹੜਾ ਪਰ ਕਿਲੋਗ੍ਰਾਮ ਹੈ ਨਿਊ ਰੇਟ ਆ ਗਿਆ,
ਪਰ ਆਪਾਂ ਤਾਂ ਓਲਡ ਕੱਢਣਾ ਜੀ, ਮੰਨ ਲਓ ਓਲਡ ਕੱਢਣਾ ਹੋਵੇ ਤਾਂ 75 ਕਦੋਂ ਆ ਇਹ ਜਦੋਂ 25% ਘਟਿਆ, 25% ਘਟਿਆ ਦਾ ਮਤਲਬ 75% ਹੀ ਆ, 100 'ਚ ਮੰਨ ਲਓ ਪਹਿਲਾਂ 100% ਜਿੱਦਾਂ ਹੁਣ 75% ਰਹਿ ਗਿਆ, ਉਹ ਤਾਂ 75% ਕਿਹਦੇ ਬਰਾਬਰ ਆ ਨਿਊ ਰੇਟ ਦੇ 75 ਰੁਪਿਆ ਦੇ, ਤਾਂ ਫਿਰ ਓਲਡ ਰੇਟ ਕੀ ਹੋਊਗਾ 100%, ਤਾਂ ਓਲਡ ਕਿਹਦੇ ਬਰਾਬਰ ਆਜੂਗਾ 100 ਰੁਪੀਸ ਦੇ ਬਰਾਬਰ ਆਜੂਗਾ। ਜਮਾਂ ਸਿੰਪਲ ਹੈ, ਇੱਕ ਐਗਜ਼ਾਮਪਲ ਆਪਾਂ ਹੋਰ ਕਰਦੇ ਹਾਂ, ਇਨਕਰੀਜ਼ ਵਾਲੀ ਕਰ ਲੈਂਦੇ ਹਾਂ। ਜਿਵੇਂ ਕਿ ਕਹਿੰਦਾ ਪ੍ਰਾਈਸ ਆਫ ਰਾਈਸ 20% ਇਨਕਰੀਜ਼ ਕਰ ਗਿਆ, ਤਾਂ ਉਹ 4 ਕਿਲੋਗ੍ਰਾਮ ਹੁਣ ਘੱਟ ਖਰੀਦ ਸਕਦਾ ਜੇ ਰੇਟ ਵੱਧ ਗਿਆ, ਤਾਂ 600 ਰੁਪਿਆਂ 'ਚ ਉਹ ਕਹਿੰਦਾ 4 ਕਿਲੋਗ੍ਰਾਮ ਉਹ ਘੱਟ ਖਰੀਦ ਸਕਦਾ ਕਦੋਂ, ਜਦੋਂ 20% ਰੇਟ ਇਨਕਰੀਜ਼ ਕਰ ਗਿਆ। ਓਕੇ ਘੱਟ ਦਿਉ ਜੀ 4 × 5 = 20, ਤਾਂ ਕਿੰਨਾ ਆ ਗਿਆ 30 ਰੁਪੀਜ਼ ਪਰ ਕਿਲੋਗ੍ਰਾਮ ਕਦੋਂ ਆਇਆ, ਜਦੋਂ ਇਹ ਰੇਟ ਇਨਕਰੀਜ਼ ਕੀਤਾ, ਤਾਂ ਰੇਟ ਕਿੰਨਾ ਇਨਕਰੀਜ਼ ਕੀਤਾ 20% ਦਾ। ਜੇ ਮੰਨ ਲਓ ਪਹਿਲਾਂ 100 ਸੀ ਤਾਂ ਹੁਣ ਰੇਟ ਕਿੰਨਾ 120%, 120% ਸੀ ਤਾਂ ਕਿਹਦੇ ਬਰਾਬਰ ਆ ਗਿਆ 30 ਦੇ ਬਰਾਬਰ ਆ ਗਿਆ, ਤਾਂ ਪਹਿਲਾਂ ਤਾਂ 100% ਸੀ ਨਾ ਰੇਟ ਓਲਡ, ਤਾਂ 100% ਕਿਹਦੇ ਬਰਾਬਰ ਹੈ 120 × 100, 30 × 4 = 25 ਆਜੂਗਾ। ਤਾਂ ਫਿਰ ਪਹਿਲਾਂ ਓਲਡ ਰੇਟ ਕੀ ਸੀਗਾ 25 ਰੁਪੀਜ਼ ਪਰ ਕਿਲੋਗ੍ਰਾਮ। ਤਾਂ ਹੋਪਫੁਲੀ ਤੁਹਾਨੂੰ ਸਮਝ ਲੱਗ ਗਿਆ ਹੋਊਗਾ, ਵਾਰ ਵਾਰ ਰਿਪੀਟ ਕਰ ਲਿਓ ਵੀਡੀਓ ਨੂੰ, ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੂਗਾ। ਬਹੁਤ ਸੌਖਾ ਕੁਸ਼ਚਨ ਹੈ, ਬਹੁਤ ਸੌਖਾ ਕੁਸ਼ਚਨ ਹੈ, ਰੱਟਾ ਲਾਉਣ ਦੀ ਕੋਈ ਗੱਲ ਹੈ ਹੀ ਨਹੀਂ ਇਹਦੇ ਵਿੱਚ, ਠੀਕ ਹੈ। ਅਤੇ ਬਾਕੀ ਜੇ ਕੋਈ ਦਿੱਕਤ ਹੋਈ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਾਂ ਦੁਬਾਰਾ ਫਿਰ ਇਹਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਤੁਸੀਂ ਮੇਰੇ ਸਾਹਮਣੇ ਨਹੀਂ ਬੈਠੇ, ਮੈਨੂੰ ਵੀ ਨਹੀਂ ਪਤਾ ਲੱਗ ਰਿਹਾ ਕਿ ਤੁਹਾਨੂੰ ਸਮਝ ਲੱਗੂ ਕਿ ਨਾ ਲੱਗੂ, ਤੁਹਾਡੇ ਕਮੈਂਟ ਹੀ ਦੱਸ ਸਕਦੇ ਆ ਕਿ ਸਮਝ ਲੱਗੂ ਕਿ ਨਾ ਲੱਗੂ, ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਜਾਵੇ ਕਿ ਤੁਹਾਨੂੰ ਸਮਝ ਲੱਗ ਗਿਆ ਕਿ ਨਹੀਂ ਲੱਗ ਗਿਆ। 25% ਡਿਕਰੀਜ਼ ਪ੍ਰਾਈਸ ਆਫ ਪੈੱਨ, ਤਾਂ ਕਹਿੰਦਾ ਪਹਿਲਾਂ ਜਿਹੜਾ ਪੈੱਨ ਦਾ ਪ੍ਰਾਈਜ਼ ਉਹ 25% ਡਿਕਰੀਜ਼ ਕਰ ਗਿਆ। ਓਕੇ, ਇਹ ਪਰਸਨ 4 ਮੋਰ ਪੈੱਨ ਪਰਚੇਜ਼ ਇਨ 2 ਰੁਪੀਜ਼, ਤਾਂ 2 ਰੁਪਿਆਂ ਦੇ ਵਿੱਚ ਜਿਹੜਾ 4 ਉਹ ਪੈੱਨ ਜ਼ਿਆਦਾ ਖਰੀਦ ਸਕਦਾ, ਤਾਂ ਹਾਓ ਮੈਨੀ ਪੈੱਨਸ ਆਰ ਅਵੇਲੇਬਲ ਇਨ ਰੁਪੀ 1, ਤਾਂ ਹੁਣ 1 ਰੁਪਏ 'ਚ ਜਿਹੜੇ ਕਿ ਪੈੱਨ ਕਿੰਨੇ ਅਵੇਲੇਬਲ ਆ, ਤਾਂ ਕੀ ਗੱਲਬਾਤ ਆ। ਜਮਾਂ ਸਿੰਪਲ ਉਹੀ ਗੱਲਬਾਤ ਫੇਰ ਆ, ਕਿਵੇਂ 25% ਜਿਹੜਾ ਰੇਟ ਆ ਉਹ ਡਿਕਰੀਜ਼ ਹੋ ਗਿਆ। ਅੱਛਾ ਜੀ, ਕਿੰਨਿਆਂ 'ਚ 4 ਮੋਰ ਪੈੱਨ ਉਹ ਖਰੀਦ ਸਕਦਾ, ਕਿੰਨਿਆਂ 'ਚ 2 ਰੁਪਿਆਂ 'ਚ, ਤਾਂ ਮਤਲਬ 2 ਰੁਪਿਆਂ 'ਚ ਜ਼ਿਆਦਾ ਖਰੀਦ ਸਕਦਾ, ਠੀਕ ਹੈ। 2 ਰੁਪਿਆਂ 'ਚ ਕਿੰਨੇ ਖਰੀਦ ਸਕਦਾ ਪੈੱਨ, 4 ਖਰੀਦ ਸਕਦਾ, ਠੀਕ ਹੈ। ਕਦੋਂ ਖਰੀਦ ਸਕਦਾ, ਜਦੋਂ 25% ਰੇਟ ਘੱਟ ਗਿਆ, 25% ਰੇਟ ਘੱਟ ਗਿਆ, ਤਾਂ ਕਿੰਨਾ ਰਹਿ ਗਿਆ 25 × 100, 2 × 4 ਅਤੇ ਕਿੰਨਾ ਰਹਿ ਗਿਆ 1/8, ਤਾਂ ਯਾਨੀ ਕਿ ਹੁਣ ਉਹ ਸਿੱਧਾ ਹੈ, ਤਾਂ ਆਈ ਗੈਂਡ ਤੋਂ ਗਾਹਾਂ ਕੱਢਣ ਦੀ ਲੋੜ ਵੀ ਨਹੀਂ। 1 ਰੁਪਿਆਂ 'ਚ ਉਹ ਕਿੰਨੇ ਪੈੱਨ ਖਰੀਦ ਸਕਦਾ, 8 ਖਰੀਦ ਸਕਦਾ, ਤਾਂ 8 ਆਜੂਗਾ, ਠੀਕ ਹੈ। ਤਾਂ ਬਹੁਤ ਸਿੰਪਲ ਆ, ਬਹੁਤ ਸਿੰਪਲ ਹੈ, ਠੀਕ ਹੈ ਨਾ। ਜੇ ਮੰਨ ਲਓ 2 ਰੁਪਿਆਂ 'ਚ ਪੁੱਛ ਰਹੇ, ਤਾਂ ਗੁਣਾ ਦੋਨੇ ਪਾਸੇ 2 ਕਰ ਦਿਉ, ਉੱਪਰ ਵੀ 2 ਨਾਲ ਗੁਣਾ ਕਰ ਦਿਉ, ਥੱਲੇ ਵੀ 2 ਨਾਲ ਗੁਣਾ ਕਰ ਦਿਉ, ਤਾਂ 2 ਰੁਪਿਆਂ 'ਚ ਕਿੰਨੇ ਖਰੀਦ ਲਊਗਾ, 16 ਖਰੀਦ ਲਊਗਾ। ਦੁਬਾਰਾ ਕਰਾ ਦੇਣਾ ਇੱਕ ਵਾਰੀ, ਦੇਖੋ ਕੀ ਕਹਿੰਦਾ ਉਹ। 2 ਰੁਪਿਆਂ 'ਚ ਕਹਿੰਦਾ ਉਹ 4 ਪੈੱਨ ਜ਼ਿਆਦਾ ਖਰੀਦ ਸਕਦਾ ਜਦੋਂ 25% ਆ ਜਿਹੜਾ ਰੇਟ ਘੱਟ ਗਿਆ, ਤਾਂ 25 × 100, 2 × 8 = 16, ਅਤੇ 1/8 ਆ ਗਿਆ, ਤਾਂ 1 ਰੁਪਿਆਂ 'ਚ ਉਹ 8 ਪੈੱਨ ਖਰੀਦ ਸਕਦਾ। ਜਮਾਂ ਸਿੰਪਲ ਹੈ, 2 ਸਕਿੰਟ 3 ਸਕਿੰਟ ਵੀ ਨਹੀਂ ਲੱਗਦੇ ਜੇ ਤੁਹਾਡੇ ਦਿਮਾਗ 'ਚ ਚੱਲਦਾ ਹੋਊਗਾ ਸਾਰਾ ਕੁਛ, ਠੀਕ ਹੈ। ਤਾਂ ਪ੍ਰੈਕਟਿਸ ਆ, ਜਿੰਨੀ ਪ੍ਰੈਕਟਿਸ ਕਰੋਗੇ, ਠੀਕ ਹੈ, ਉੱਨੀ ਹੀ ਘੱਟ ਹੁੰਦੀ ਹੈ। ਜਿੰਨੀ ਪ੍ਰੈਕਟਿਸ ਕਰੀ ਜਾਓਗੇ, ਕਰੀ ਜਾਓ, ਵਾਰ ਵਾਰ ਰਿਪੀਟ ਕਰੀ ਜਾਓ, ਇਸ ਕੁਸ਼ਚਨ ਦੀ ਟਾਈਪ ਜਿੰਨੀ ਵੀ ਆਰ ਐਸ ਅਗਰਵਾਲ ਜਿਹੜੀ ਵੀ ਤੁਹਾਡੇ ਕੋਲ ਮੈਥ ਦੀ ਬੁੱਕ ਪਈ ਹੈ, ਜਿੰਨੇ ਟਾਈਪ ਦੇ ਕੁਸ਼ਚਨ ਆ ਚੱਕ ਦਿਓ ਫੱਟੇ, ਜਮਾਂ ਚੰਗੀ ਤਰ੍ਹਾਂ ਸਮਝ ਲੱਗ ਜੂਗਾ, ਠੀਕ ਹੈ। ਤਾਂ ਬਹੁਤ ਸੌਖਾ ਤਰੀਕਾ ਹੈ। ਇਸ ਤੋਂ ਬਾਅਦ 10ਵਾਂ ਉਹੀ ਕੁਸ਼ਚਨ ਫਿਰ, ਪ੍ਰਾਈਸ ਆਫ ਪੈੱਨ ਡਿਕਰੀਜ਼ ਇਜ 25%, ਠੀਕ ਹੈ। ਇਹ ਪਰਸਨ 2 ਮੋਰ ਪੈੱਨ ਪਰਚੇਜ਼ ਇਨ 1 ਰੁਪੀ, ਤਾਂ ਹੁਣ ਕਿੱਦਾਂ 2 ਪੈੱਨ ਉਹ ਖਰੀਦ ਸਕਦਾ 1 ਰੁਪੀ 'ਚ, ਤਾਂ 1 ਰੁਪੀ 'ਚ 2 ਪੈੱਨ ਖਰੀਦ ਸਕਦਾ, ਠੀਕ ਹੈ, 2 ਪੈੱਨ ਖਰੀਦ ਸਕਦਾ ਕਦੋਂ, ਜਦੋਂ 25% ਡਿਕਰੀਜ਼ ਹੋ ਗਿਆ। ਤਾਂ ਥੋੜ੍ਹਾ ਜਿਹਾ ਫਿਰ ਦਿੱਕਤ ਹੋ ਗਈ ਸੀ, ਕੋਈ ਆ ਗਿਆ ਸੀਗਾ, ਪਲੀਜ਼ ਸੋਰੀ। ਤਾਂ ਅੱਛਾ, 1 ਰੁਪਿਆਂ 'ਚ ਉਹ ਕਹਿੰਦਾ 2 ਪੈੱਨ ਜ਼ਿਆਦਾ ਖਰੀਦ ਸਕਦਾ। ਅੱਛਾ ਜੀ, ਕਦੋਂ, ਕਹਿੰਦਾ ਜਦੋਂ 25% ਰੇਟ ਉਹਦਾ ਘੱਟ ਗਿਆ, 25% ਘਟਾ ਦਿਉ, ਤਾਂ ਕੀ ਰਹਿ ਗਿਆ 25 × 100, ਤਾਂ ਕਿੰਨਾ ਆ ਗਿਆ 1/8, ਤਾਂ 8 ਹੀ ਪੈੱਨ ਹੁਣ ਖਰੀਦ ਸਕਦੇ 1 ਰੁਪਿਆਂ 'ਚ। ਜਮਾਂ ਸਿੰਪਲ ਆ, ਮੈਨੂੰ ਪਤਾ ਇਹ ਜਿੱਥੇ ਵੀ ਤੁਸੀਂ ਪੜ੍ਹਦੇ ਹੋਗੇ ਨਹੀਂ ਐਵੇਂ ਕਰਾਉਂਦੇਗੇ, ਕਿਉਂਕਿ ਉਹ ਰੱਟੇ ਲਵਾਈ ਜਾਂਦੇ ਆ ਫਾਰਮੂਲਿਆਂ ਨਾਲ, ਤੁਸੀਂ ਫਾਰਮੂਲੇ ਨਹੀਂ ਕਰ ਸਕਦੇ ਉਵੇਂ, ਠੀਕ ਹੈ। ਤਾਂ ਹੁਣ ਤੁਹਾਡੀ ਦਿੱਕਤ ਆ ਸਕਦੀ ਹੈ ਨਵੇਂ ਸਟੂਡੈਂਟਸ ਨੂੰ, ਬਟ ਜਦੋਂ ਪ੍ਰੈਕਟਿਸ ਕਰੋਗੇ ਵਾਰ ਵਾਰ, ਤੁਹਾਨੂੰ ਇਹ ਬਹੁਤ ਸੌਖਾ ਲੱਗੂਗਾ, ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ। ਦੁਬਾਰਾ ਦੱਸ ਦਿੰਦੇ ਇੱਕ ਵਾਰੀ ਫਿਰ, 25%, ਹਾਂ 1 ਰੁਪੀਸ 'ਚ ਉਹ 2 ਪੈੱਨ ਜ਼ਿਆਦਾ ਖਰੀਦ ਸਕਦਾ ਜਦੋਂ 25% ਰੇਟ ਆ ਤੁਹਾਡਾ ਘੱਟ ਹੋ ਗਿਆ, ਤਾਂ 25 × 100 1/8 ਆ ਗਿਆ, ਤਾਂ ਹੁਣ ਉਹ 1 ਰੁਪਿਆਂ 'ਚ ਕਿੰਨੇ ਖਰੀਦ ਸਕਦਾ, 8 ਪੈੱਨ ਖਰੀਦ ਸਕਦਾ। ਬਹੁਤ ਸੌਖਾ ਹੈ, ਬਹੁਤ ਸੌਖਾ, ਠੀਕ ਹੈ। ਤਾਂ ਚਲੋ ਨੈਕਸਟ ਕਰਦੇ ਹਾਂ। 11ਵਾਂ ਜੀ, ਪ੍ਰਾਈਸ ਆਫ ਟਿਕਟ ਇਨਕਰੀਜ਼ਿਸ ਬਾਏ 30% ਐਂਡ ਨੰਬਰ ਆਫ ਪਰਸਨਸ ਡਿਕਰੀਜ਼ਿਸ ਬਾਏ 20%, ਵੱਟ ਇਫੈਕਟ ਆਨ ਰੈਵਨਿਊ। ਤਾਂ ਖੁਦ ਸੋਚੋ ਕਿ ਪ੍ਰਾਈਸ ਬਾਈ ਪਹਿਲਾਂ ਇੰਨਾ ਸੀ, ਜਿੰਨੇ ਪਰਸਨ ਮੰਨ ਲਓ ਆਉਣਗੇ, ਜਿੰਨੀ ਉਹਦੀ ਖਪਤ ਹੋਊਗੀ, ਜਿੰਨੇ ਪਰਸਨ ਆਉਣਗੇ, ਤਾਂ ਪਰਸਨ ਲਿਖ ਲਓ ਇੱਥੇ, ਪਰਸਨ ਆ ਗਏ, ਤਾਂ ਰੈਵਨਿਊ ਇਹੀ ਹੋਊਗਾ ਉਹਦਾ, ਠੀਕ ਹੈ। ਤਾਂ ਬਸ ਸਿੰਪਲ ਜਿਹੀ ਗੱਲ ਹੈ, ਜੇ ਮੰਨ ਲਓ ਪਹਿਲਾਂ 100 ਸੀ ਪਰਸਨ, 100 ਹੀ ਯਾਨੀ ਕਿ ਪ੍ਰਾਈਸ ਸੀਗਾ ਉਹਦਾ, ਠੀਕ ਹੈ, ਤਾਂ ਰੈਵਨਿਊ ਕਿੰਨਾ ਹੋ ਜੂਗਾ, ਇੰਨਾ, ਠੀਕ ਹੈ।
10,000 हो गया, ठीक है जी। मान लो 20% वो 30% जो टिकट वधा दी, ठीक है जी, 20% जो परसेंट इनक्रीज हो गई, ठीक है, तो 13/12 कि हो जाएगा 156, तो 2 छड़ दो 56% वह रेवेन्यू इनक्रीज हो गया, ठीक है। बहुत सिंपल है, इनक्रीज तो हो गया क्योंकि इतने मैं इनक्रीज पड़ गया, बट आप डिक्रीज क्ढना गया, सॉरी आप डिक्रीज कर दें, सिंपल जी गल है, 130% इनक्रीज हो गया, परसेंट 20% घट गया, तो 80 कर दो इतने 13/8 देख लो कि होंगे कि 104, तो हूँ वह रेवेन्यू कि बढ़ गया 4% बढ़ गया, मैं पहले इनक्रीज नाल ही कर गया सीगा, ठीक है। तो बहुत सिंपल मैथड है, बहुत सिंपल मैथड है, 13/8 है कि 104 ही होंगे ना, 8 थी 24 हाँ 104, ठीक है। तो 4% वह जो रेवेन्यू बढ़ गया, जिम्मे मर्जी कर सकते उ प्राइस कंजम्पशन एक्सपेंडिचर वाले फार्मूला इतने है। चलो नैक्सट क्वेश्चन, इफ द लेंथ ऑफ क्यूबेड 10% इनक्रीज, ब्रैथ 20% इनक्रीज, हाइट 50% डिक्रीज, दैन इफेक्ट ऑन वॉल्यूम, तो वॉल्यूम के इफेक्ट पेगा, तो सिंपल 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 सिंपल, जिमें कि मान लो पहला लेंथ 100 से, ठीक है, ब्रैथ सी 100, ठीक है जी, हाइट भी मान लो 100 से, तो वॉल्यूम कितना सीगा, इन्ना सी, ये लिखना नहीं आप, ये तो मैं तुम्हें दस रहा सिर्फ, इन्ना सी वॉल्यूम, ठीक है। हूँ की कहें 110 यानी कि 10% बढ़ गया, लेंथ बढ़ गई, 20% उसकी ब्रैथ बढ़ गई, ठीक है, हाइट है जी 50% घट गई, तो 50 ही रह गई, मतलब ठीक है, तो कितना इफेक्ट पै गया देख लो हूँ, कढ़ लो, ठीक है, 11 नूं कर लो 132 हो गया, ठीक है, 132 नूं कर लो 50 नाल गुणा, तो 130 आ गया, यह 13/5 65, तो 2 नाल कर दो 10, तो 660, तो यानी कि इन्ना कट्टा जाओ, 2 जीरो कट दौ 3, ठीक है, कट्टिया जाएंगे 3 जीरो ये 66 आ जाऊगा, ठीक है। तो कहने का मतलब 34% आ जोड़ा वह घट गया, जोड़ा प्रगा वॉल्यूम सगा 34% घट गया, 66% रह गया, पहला 100 सगा हूँ 66 रह गया, सिंपल है, ठीक है। तो नहीं तो इन भी कर सकते हो भी पहला मान लो 100% सगा, ठीक है, 100% सगा, फर यदा की करता इन्होंने लेंथ 110% यानी कि 10% वाती, ओके, तो ब्रैथ है जी 20% इनक्रीज करती, ओके, ठीक है, हाइट है जी 50% डिक्रीज करती, घटाती यानी कि ओके, बस गुणा कर लो 0 ना 0 कट दो, इतों इतों आ कट दो, तो इतों आ कट दो देख लो 11/12 132, ठीक है, 132 जानू कटाई दो, 5 दोनी 6 आ जाऊगा, तो ठीक है, तो कितना आ जाऊगा 66 आ गया, तो 66 34% कट गया, सिंपल है मैथड, बहुत सिंपल है, बस बार बार रिपीट करोगे तो दिमाग दे विच बैठ जाना सारा कुछ, ठीक है। गुणा क्यों की है, क्योंकि फार्मूला है तुम दस देना, लेंथ इंटू ब्रैथ इंटू हाइट की होंगे है, वॉल्यूम होंगे क्यूबैड का, ठीक है, तो ही गुणा की इन्होंने सारे, तो बहुत सिंपल मैथड, ठीक है। नैट इफेक्ट भी कट सकते, नैट इफेक्ट बहुत दूर तक पै जूगा, जो कट दो पहला दोवों का कट लो एवें करके, ठीक है, फार्मूला तुम करते होंगे हो, पहला दोवों का कट लो, फिर जो आ गया वह तीजे कर दो, जो मान लो जैड आ गया आंसर का, तो फिर उन्होंने जैड न कर दो, जो तीजा दिता हुआ पी दिता हुआ मान लो, फिर उन्होंने जैड उमें कट लो, तो नैट इफेक्ट भी कट सकते हो, बट जिम्मे मैं तुम्हें दसो उमें कट लो, बहुत सौखा है, ठीक है। तो चलो 13वां, इफ पर सैलरी पर आवर सैलरी इनक्रीज बाय 20% टोटल वर्किंग आवर डिक्रीज 25%, दैन इफेक्ट ऑन सैलरी, वट सैलरी इज नाउ इफ इनिशियल सैलरी इज 2800, तो पहला तो तुम उम्मीद कट लो, जिम्मे तुम मैं हर मैथड करवाया गया कि 20% जी इनक्रीज कर गया वो जरा पर आवर सैलरी है, तो टोटल वर्किंग आवर किन्ने वो 25% डिक्रीज कर गए, तो जी पहला 100 सगा तो 75 रह गए, तो देख लो कि रह गया है, तो 12/5 60, ठीक है, तो 12/5 60 आ जूगा इतने, ठीक है, 12/7 84, तो कि आ गया है 900 आ गया, 9000 आ गया, तो यानी कि 90 रह गया, तो पहला 100 सगा तो हूँ 90 रह गया, तो यानी कि 10% आ जोड़ा वह की हो गया 10% घट गया, 10% घट गया, तो इनिशियल सैलरी वो कि 2800 से, ठीक है, इनिशियल सैलरी 2800 से, तो 10% घटा दो, 280 होर घटा दो, जो सीधा ही 90% कट सकते हो, सिंपल है, ये भी तुम्हें समझ लग ही गई होगी मेरे हिसाब से, ठीक है। हम मैंने सामने नहीं बैठा कोई यार, तुम मैं बस कमेंट कर दस दौ कि तुम्हें समझ लगी है कि नहीं, दोबारा दस देना गा, नहीं सिंपल तरीका एक होर दस देना, किमें कि 2800 सैलरी है जी, ठीक है, 2800 सैलरी, तो वो जी पर सैलरी है वो इनक्रीज कर गई कि कर गई 120%, अच्छा जोड़ा वर्किंग आवर वो घट गया कि हो गया 75, तो सिंपल एवं भी कट सकते हो, देख लो कि आता गा 25 30 75, 25 64 104 दिए तेनों गुणा कर लियो आंसर आ जूगा, ठीक है, तो इन्नी सैलरी होगी मेरे हिसाब से 25 20 आ जूगा आंसर, देख लियो 3 8 24 25 40 जी देख लियो कि आता गा, ठीक है, तो इन आंसर आ जूगा।
ਤਾਂ ਜਮ੍ਹਾਂ ਸਿੰਪਲ ਆ, ਕੋਈ ਬਾਹਲੀ ਦਿੱਕਤ ਵਾਲੀ ਗੱਲ ਹੀ ਹੈਗੀ। ਠੀਕ ਹੈ, ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਅੱਛਾ ਜਿਹੜਾ ਪਹਿਲਾਂ ਵਾਲਾ ਮੈਥਡ ਸੀ ਤੁਹਾਨੂੰ ਮੇਰੇ ਹਿਸਾਬ ਨਾਲ ਉਹ ਰਿਪੀਟ ਕਰ ਦਿੰਦਾ ਇੱਕ ਵਾਰੀ, ਤੁਸੀਂ ਬਾਕੀ ਵੀਡੀਓ ਰਿਪੀਟ ਕਰ ਲਿਓ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ 20% ਇਨਕਰੀਜ਼ ਕਰ ਗਿਆ, 25% ਘੱਟ ਗਿਆ, ਤਾਂ 75 ਰਹਿ ਗਿਆ ਨੂੰ ਗੁਣਾ ਕਰ ਲਿਓ, ਜਿੰਨਾ ਆ ਗਿਆ ਉਹ ਇਫੈਕਟ ਪੈ ਜੂਗਾ। ਠੀਕ ਹੈ, ਤਾਂ ਉਹ ਇਫੈਕਟ ਉਹ 'ਤੇ ਘਟਾ ਦਿਓ 2,500 'ਤੇ। ਬਹੁਤ ਸਿੰਪਲ ਹੈ। ਠੀਕ ਹੈ, ਤਾਂ ਨੈਕਸਟ ਕੁਸ਼ਚਨ ਆਪਾਂ ਕਰਦੇ ਹਾਂ। ਥੈਂਕਸ। ਠੀਕ ਹੈ, ਤਾਂ ਚਲੋ ਅੱਜ ਥੋੜ੍ਹੀ ਜਿਹੀ ਦਿੱਕਤ ਰਹੀ ਆ ਕਿਉਂਕਿ ਮੈਂ ਵੀ ਬਾਹਰ ਸੀਗਾ। ਜੇ ਤੁਹਾਨੂੰ ਹੁਣ ਵੀਡੀਓ ਪਸੰਦ ਆਈ ਹੈ, ਤੁਹਾਨੂੰ ਕੁਸ਼ਚਨ ਇਹ ਵਧੀਆ ਲੱਗੇ ਆ, ਤੁਹਾਨੂੰ ਸਮਝ ਲੱਗਿਆ, ਤਾਂ ਪਲੀਜ਼ ਕਮੈਂਟ ਕਰਕੇ ਦੱਸੋ, ਕਿਉਂਕਿ ਮੈਨੂੰ ਬਹੁਤ ਟੋਟਲੀ ਕਨਫਿਊਜ਼ ਹਾਂ, ਕਿਉਂਕਿ ਅੱਜ ਮੇਰਾ ਵੀ ਦਿਨ ਮਾੜਾ ਰਿਹਾ ਹੈਗਾ। ਠੀਕ ਹੈ, ਤਾਂ ਟੋਟਲੀ ਕਨਫਿਊਜ਼ਡ ਮੈਂ ਹੈਗਾ ਫਿਲਹਾਲ। ਤੁਸੀਂ ਮੈਨੂੰ ਦੱਸ ਦਿਓ ਕਿ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਮਝ ਲੱਗੀ ਹੈ ਕਿ ਨਹੀਂ। ਨਹੀਂ ਮੈਂ ਦੁਬਾਰਾ ਸਮਝਾ ਦੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੁਬਾਰਾ ਮੈਂ ਰੂਮ 'ਚ ਜਾ ਕੇ ਆਪਦੇ ਜਿੱਥੇ ਵੀ ਮੈਂ ਰਹਿੰਦਾ ਗਾ ਉੱਥੇ ਜਾ ਕੇ ਮੈਂ ਦੁਬਾਰਾ ਸਮਝਾ ਦੂੰ, ਫਿਲਹਾਲ ਮੈਂ ਬਾਹਰ ਹਾਂ। ਤਾਂ ਪਲੀਜ਼ ਕੋਪਰੇਟ ਕਰਿਓ। ਠੀਕ ਹੈ, ਥੈਂਕਸ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ, ਮੈਨੂੰ ਦੱਸੋ ਕਿ ਵੀਡੀਓ ਤੁਹਾਨੂੰ ਕਿਵੇਂ ਲੱਗੀ। ਥੈਂਕਸ।